हमारी मजीद वीडियोस देखने के लिए चैनल को सब्सक्राइब करें अब्दुल्ला रब्बानी ऑफिशियल यूट्यूब चैनल और बेल आइकॉन प्रेस करना मत भूलें। और साढ़े मुआशरे अंदर पांच तरह के लोगों से बड़ा जुल्म हो रहा है, वह मैं निशानदेही करके इंशाअल्लाह बात खत्म करना। सुनो अल्लाह पाक ने कुरान पाक अंदर की फरमाया, फरमाया युदखिलु मन यशाउ फी रहमतिहि वज़्ज़ालिमीन अअद्दा लहुम अज़ाबन अलीमा। अल्लाह पाक कल कयामत वाले दिन बड़े बड़े गुनाहगारों नूं अपनी रहमत अंदर जगा देंगे, बड़े बड़े सियाकारों नूं अपनी रहमत अंदर जगा देंगे। पर काम की दे बासियो वज़्ज़ालिमीन अअद्दा लहुम अज़ाबन अलीमा। ज़ालिमां लई अल्लाह पाक ने बड़ा दर्दनाक अज़ाब बनाया है। ज़ालिमां नूं अल्लाह पाक दुनिया ते भी दर्दनाक अज़ाब देगा, ज़ालिमां नूं अल्लाह पाक मरण तो बाद भी अज़ाब देगा। फरमाया यौम ला यनफ़ाउ ज़ालिमीन मअज़रतुहुम वलहुम लअनतु वलहुम सूद्दार। कल क़यामत वाले दिन ज़ालिमां नूं उन्हां दी माज़रत भी फायदा नहीं देगी, वलहुम लअना इन्हां ते दुनिया ते भी लानत ते आखरत ते भी लानत, वलहुम सूद्दार। अल्लाह पाक ने इन्हां लई जहन्नम नूं तैयार कीता है। कामों की दे बासियो मैं इन्नी गल करनी चाहना, हुण मैं दुआ करन लगा, आखरी मेरिया बातें सुन लो। तुहानू सजदे मुबारक, तुहानू दाड़ियां मुबारक, तुहानू पर्दे मुबारक, तुहानू तस्बीहां मुबारक, तुहानू रोजे मुबारक, तुहानू हज मुबारक। पर मैं अल्लाह दा वास्ता दे के कहिंदा जे किते जुल्म करदे ना मर जाया जे। सब नालों पहली गल है अपने कमजोर मां बाप ते जुल्म ना करी, अपने कमजोर मां बाप अगे जुबान ना चलाई, अपने कमजोर मां बाप नू बेइज्जत ना करी, अपने कमजोर मां बाप नू परेशान ना करी। ओ लोगो मैनू पैदा करने वाले रब्बुल इज्जत दी इज्जत दी कसम जे मां बाप नू रुलाने वाला जमजम दे पानी ना भी गुसल करके आ जाए अल्लाह फिर भी ओहदे ते अपनी लानता पाउंदा जे। मां बाप नू सताने वाला अल्लाह दी कसम कुरान दे सपारियां दे सफियां दे अंदर भी लिपट जाए फिर भी अल्लाह पाक ओहदे ते लानत पाउंदा है। अपने कमजोर मां बाप का ख्याल करेगा, अपने कमजोर मां बाप ते खर्च करिया कर, अपने कमजोर मां बाप दी खुशी दा ख्याल करिया कर। चंद दिन पहले मैं एक बुजुर्ग दे कोलो बैठा ते मैं कहा बुजुर्गो सुनिया तुसी बीमार हो गए हो, परेशान हो गए हो, बीमारियां ने घेरा पा लिया। वो बुजुर्ग चीख मार के रो के कहन लगा, करी साहब मैनू कोई बीमारी नहीं, कोई परेशानी नहीं, आ जेड़ी मेरी हालत देख रहे हो ए मेरी हालत मेरे पुत्र दी नाफरमानी ने कर दिती है। ओ बेटा अपनी कमजोर मां दे मामले अंदर अल्लाह को डर, अपने कमजोर बाप दे मामले अंदर अल्लाह को डर। ओ बेटे इन्हों के कदमों च बह, एडी छेती काड़ा पै गया, चंद दिन दे मेहमान ने तेरे घर अंदर। और बेटा चंद दिन दे मेहमान ने तेरे घर अंदर, ए बाप भी चला जाएगा, ए मां भी चली जाएगी। दुआवां मैं दो करना फिर मैं दूसरी गल दा आगाज करना। अल्लाह इस मजमे दे अंदर जिद को वालिदैन नहीं, अल्लाह उन्हां दी कब्रां जन्नत दे बगीचे बना दे। अल्लाह जिन्हां दे मां बाप बीमार ने अल्लाह अपनी रहमत दे नाल शिफा अता फरमा दे। किथे मैनू मां याद आई, साडे शेख साहब बयान करदे ने, सवाल करने वाले सवाल किया, हजरत जी अल्लाह ने जन्नत दिती ते सब तो पहले अपने अल्लाह दे हुजूर केड़ी डिमांड करोगे। शेख साहब फरमांदे ने
ਮੈਂ ਸਭ ਤੋਂ ਪਹਿਲੇ ਆਪਣੇ ਅੱਲਾ ਨੂੰ ਕਹਾਂਗਾ, ਅੱਲਾ ਜੰਨਤ ਅੰਦਰ ਮੈਨੂੰ ਮੇਰੀ ਮਾਂ ਦੀ ਜ਼ਿਆਰਤ ਕਰਾ ਦੇ। ਆਖਿਆ ਜੀ ਤੁਸੀਂ ਕਿਸੇ ਸਿਹਾਬੀ ਦਾ ਨਾਂ ਨਹੀਂ ਲਿਆ, ਕਿਸੇ ਨਬੀ ਦਾ ਨਾਂ ਨਹੀਂ ਲਿਆ। ਆਂਦੇ ਨੇ ਮੇਰੀ ਮਾਂ ਦੀ ਮੈਨੂੰ ਇੱਕ ਬੰਦੇ ਨੇ ਇੱਕ ਗੱਲ ਦੱਸੀ ਏ, ਮੈਂ 2.5-3 ਮਹੀਨੇ ਦਾ ਸਾ ਜਦੋਂ ਮੇਰੀ ਮਾਂ ਫੌਤ ਹੋ ਗਈ ਤੇ ਮੇਰੀ ਮਾਂ ਮੈਨੂੰ ਘਿਓ ਮਲਦੀ ਸੀ, ਮੇਰੀਆਂ ਉਂਗਲੀਆਂ ਤੇ ਮੱਖਣ ਮਲਦੀ ਸੀ ਤੇ ਕਹਿਣ ਵਾਲੇ ਕਹਿੰਦੇ ਸਨ ਖੈਰ ਇਹ ਮੱਖਣ ਮਲਦੀ ਏ ਘਿਓ ਮਲਣੀ ਏ, ਪੁੱਤਰ ਨੂੰ ਭਲਵਾਨ ਬਣਾਉਣਾ। ਤੇ ਮੈਨੂੰ ਦੱਸਣ ਵਾਲਿਆਂ ਦੱਸਿਆ ਮੇਰੀ ਮਾਂ ਆਂਦੀ ਸੀ ਮੈਂ ਆਪਣੇ ਪੁੱਤ ਨੂੰ ਹਾਫਜ਼ੇ ਕੁਰਾਨ ਬਣਾਉਣਾ। ਲੱਖ ਆਉਣ ਬਹਾਰਾਂ ਵਿੱਚ ਗੁਲਸ਼ਨ ਮਾਲੀ ਬਾਗ ਤੇ ਮੁੱਖ ਪਰਤਾਵਣਾ ਨਹੀਂ, ਆਵਾਜ਼ ਮਾਰਨੀ ਨਹੀਂ ਜੇ ਕਿਸੇ ਨੇ ਬਾਪ ਵਾਂਗੂ, ਪੁੱਤ ਕਹਿ ਕੇ ਕਿਸੇ ਗੱਲ ਲਾਵਣਾ ਨਹੀਂ। ਆ ਦਿਲ ਰੋਂਦਾ ਰਹਿੰਦਾ ਤਾਰਾ ਸਿੱਖ ਜਾਣ ਵਾਲੇ ਨੇ ਮੁੜ ਕੇ ਆਵਣਾ ਨਹੀਂ। ਤੇ ਜੇ ਜ਼ੁਲਮ ਕਰਦਾ ਰਿਹਾ ਤੇ ਬਾਪ ਫੌਤ ਹੋ ਗਿਆ, ਜੇ ਜ਼ੁਲਮ ਕਰਦਾ ਰਿਹਾ ਤੇ ਮਾਂ ਫੌਤ ਹੋ ਗਈ ਹੈ। ਆ ਫੈਸਲਾਬਾਦ ਆਉਣ ਵਾਲਾ ਤਾਲਿਬ-ਏ-ਇਲਮ ਤੈਨੂੰ ਇਹਦਾ ਵੀ ਹੱਲ ਦੱਸ ਦਿੰਦਾ। ਹਰ ਨਮਾਜ਼ ਅੰਦਰ ਉਸ ਮਾਂ ਲਈ ਦੁਆ ਕਰਿਆ ਕਰ, ਹਰ ਨਮਾਜ਼ ਅੰਦਰ ਉਸ ਬਾਪ ਲਈ ਦੁਆ ਕਰਿਆ ਕਰ, ਉਸ ਬਾਪ ਵੱਲੋਂ ਸਦਕਾ ਖੈਰਾਤ ਕਰਿਆ ਕਰ। ਵਰਨਾ ਯੁਦਖਿਲੂ ਮਨ ਯਸ਼ਾਉ ਫੀ ਰਹਿਮਤ ਵਜ਼ਾਲਿਮੀਨ ਅਅਦਾ ਲਹੁਮ ਅਜ਼ਾਬਨ ਅਲੀਮਾ। ਅੱਲਾ ਫਰਮਾਉਂਦੇ ਨੇ ਮੈਂ ਬੜੇ ਬੜੇ ਜ਼ਾਲਮਾਂ ਨੂੰ ਮਾਫ ਕਰ ਦਿਆਂਗਾ, ਪਰ ਜਿਹਦੇ ਨਾਮੇ ਮਾਲ ਅੰਦਰ ਮਾਂ ਬਾਪ ਦਾ ਜ਼ੁਲਮ ਹੈ ਉਹਨੂੰ ਮੈਂ ਦੁਨੀਆਂ ਤੇ ਵੀ ਜ਼ਲੀਲ ਕਰ ਦਿਆਂਗਾ, ਉਹਨੂੰ ਮੈਂ ਆਖਰਤ ਵਾਲੇ ਦਿਨ ਵੀ ਇਬਰਤ ਦਾ ਨਿਸ਼ਾਨ ਬਣਾ ਦਿਆਂਗਾ। ਕਾਮੋ ਕਿਤੇ ਬਾਸੀਓ ਦੂਸਰਾ ਤਬਕਾ ਸੁਣ ਲਓ, ਤੁਹਾਨੂੰ ਦਾੜੀਆਂ ਮੁਬਾਰਕ, ਤੁਹਾਨੂੰ ਟੋਪੀਆਂ ਮੁਬਾਰਕ, ਤੁਹਾਨੂੰ ਮਰਕਜ਼ ਮੁਬਾਰਕ, ਤੁਹਾਨੂੰ ਮਦਰਸੇ ਮੁਬਾਰਕ, ਤੁਹਾਨੂੰ ਰੋਜ਼ੇ ਮੁਬਾਰਕ, ਤੁਹਾਨੂੰ ਹੱਜ ਮੁਬਾਰਕ। ਅੱਲਾ ਦੀ ਕਸਮੇ ਕਲੇਜਾ ਫਟਦਾ ਜਦੋਂ ਪਤਾ ਲੱਗਦਾ ਕਿ ਦੀਨਦਾਰ ਬੰਦਾ ਜ਼ਾਲਮ ਹੈ ਤੇ ਮਾਂ ਬਾਪ ਦੇ ਜ਼ੁਲਮ ਦਾ ਨਿਸ਼ਾਨਾ ਬਣ ਗਿਆ। ਔਰ ਦੂਸਰੇ ਨੰਬਰ ਤੇ ਮੈਂ ਹੱਥ ਜੋੜ ਕੇ ਕਹਿੰਦਾ, ਆਪਣੀ ਕਮਜ਼ੋਰ ਭੈਣ ਤੇ ਜ਼ੁਲਮ ਨਾ ਕਰ ਬਈ, ਆਪਣੇ ਕਮਜ਼ੋਰ ਭਾਈ ਤੇ ਜ਼ੁਲਮ ਨਾ ਕਰ ਬਈ, ਆਪਣੀ ਮਾੜੀ ਭੈਣ ਤੇ ਜ਼ੁਲਮ ਨਾ ਕਰ ਬਈ, ਆਪਣੇ ਮਾੜੇ ਭਾਈ ਤੇ ਜ਼ੁਲਮ ਨਾ ਕਰ ਬਈ। ਮੰਨਿਆ ਤੇਰੇ ਕੋਲ ਡਿਗਰੀ ਬੜੀ ਉੱਚੀ ਹੈ, ਮੰਨਿਆ ਤੇਰੇ ਕੋਲ ਪੈਸਾ ਬੜਾ ਜ਼ਿਆਦਾ ਹੈ, ਆਖਰ ਇਹ ਵੀ ਤੇਰਾ ਮਾਂ ਜਮਿਆ ਭਰਾ ਹੈ ਤੇ ਇਹਨੂੰ ਆਪਣੇ ਪਰਾਂ ਥੱਲੇ ਲਿਆ ਕਰ। ਠੀਕ ਹੈ ਤੇਰੀ ਭੈਣ ਮਾੜੇ ਘਰ ਅੰਦਰ ਰਿਹਾ ਹੀ ਹੈ ਤੇ ਜ਼ਾਲਮੇ ਤੂੰ ਉਹਦੀ ਕਦੀ ਤਿਮਾਰਦਾਰੀ ਵੀ ਨਹੀਂ ਕਰਦਾ। ਹਜ਼ਰਤ ਤਾਹਿਰ ਸਾਹਿਬ ਮੈਂ ਜਿੱਦਣ ਦਾ ਇਹ ਵਾਕਿਆ ਸੁਣਿਆ ਨਾ ਤੇ ਕਈ ਵਾਰੀ ਮੈਂ ਰਾਤ ਨੂੰ ਅਕੇਲਾ ਆਪਣੇ ਬਿਸਤਰ ਤੇ ਲੇਟਿਆ ਰੋ ਪੈਂਦਾ। ਇੱਕ ਅੱਲਾ ਵਾਲੀ ਦੀ ਤਿਮਾਰਦਾਰੀ ਦੀ ਮੈਂ ਗਿਆ, ਉਹਦੀ ਮੈਂ ਖਿਦਮਤ ਕਰਕੇ ਜਦੋਂ ਵਾਪਸ ਆਉਣ ਲੱਗਾ, ਉਹ ਅੱਲਾ ਦੀ ਨੇਕ ਬੰਦੀ ਪਰਦਾ ਨਸ਼ੀ ਬੇਬੀ ਚੀਖ ਮਾਰ ਕੇ ਰੋ ਪਈ। ਕਹਿਣ ਲੱਗੀ ਕਾਰੀ ਸਾਹਿਬ ਮੈਨੂੰ ਆਪਣੀ ਬਿਮਾਰੀ ਦਾ ਇੰਨਾ ਦੁੱਖ ਨਹੀਂ, ਕਾਰੀ ਸਾਹਿਬ ਮੈਨੂੰ ਆਪਣੀ ਖੁਰਬਤ ਦਾ ਇੰਨਾ ਦੁੱਖ ਨਹੀਂ ਜਿੰਨਾ ਦੁੱਖ ਮੈਨੂੰ ਇਸ ਗੱਲ ਦਾ। ਅੱਜ ਮੈਨੂੰ 15 ਦਿਨ ਹੋ ਗਏ ਨੇ ਮੈਂ ਆਪਣੇ ਬਿਸਤਰ ਤੇ ਤੜਪਦੀ ਹਾਂ ਪਈ, ਪਰ ਮੇਰਾ ਸਕਾ ਭਰਾ ਮੇਰੀ ਤਿਮਾਰਦਾਰੀ ਲਈ ਨਹੀਂ ਆਇਆ। ਇਹਨਾਂ ਭਰਾਵਾਂ ਕੋ ਦੁਆ ਲਿਆ ਕਰ, ਜਿਨ੍ਹਾਂ ਨੇ 57 ਹੀ ਨਾ ਤੇ ਜਿਹਨੂੰ ਹਰ ਗੱਲ ਗੱਲ ਤੇ ਬੇਇੱਜ਼ਤ ਕਰ ਲੈ। ਬਾਪ ਨੂੰ ਫੌਤ ਹੋਇਆ 10 ਹੋ ਗਏ ਨੇ ਤੇ ਦੁਕਾਨ ਤੇ ਤੂੰ ਕੱਲਾ ਕਾਬਜ਼ ਹੈ, ਪਲਾਟ ਤੇ ਤੂੰ ਕੱਲਾ ਕਾਬਜ਼ ਹੈ। ਮੈਂ ਕੋਈ ਬੜਾ ਮੁਫਤੀ ਨਹੀਂ, ਲੇਕਿਨ ਮੈਂ ਕਾਮੋ ਕੇ ਅੰਦਰ ਫਤਵਾ ਦੇ ਕੇ ਚੱਲਾ। ਅੱਲਾਹ ਦੇ ਬੰਦੇ ਜਿਸ ਦਿਨ ਤੋਂ ਤੇਰਾ ਵਾਲਦ ਫੌਤ ਹੋਇਆ, ਜਿੰਨੀਆਂ ਦੁਕਾਨਾਂ, ਜਿੰਨੇ ਪਲਾਟ, ਜਿੰਨੇ ਮਕਾਨ, ਜਿੰਨਾ ਕਿਰਾਇਆ ਆਉਂਦਾ,
ਹੈ, ਇਹਦੇ ਅੰਦਰ ਤੇਰੇ ਸਾਰੇ ਭਰਾ ਬਰਾਬਰ ਦੇ ਸ਼ਰੀਕ ਨੇ, ਇਹਦੇ ਅੰਦਰ ਤੇਰੀਆਂ ਸਾਰੀਆਂ ਭੈਣਾਂ ਬਰਾਬਰ ਦੀਆਂ ਸ਼ਰੀਕ ਨੇ, ਤੇ ਜੇ ਤੂੰ ਇਕੱਲਾ ਇਹਨਾਂ ਚੀਜ਼ਾਂ ਤੇ ਕਾਬਜ਼ ਬਣ ਕੇ ਬੈਠਾ ਹੈ ਨਾ, ਫਿਰ ਤੂੰ ਆਪਣੇ ਪੇਟ ਅੰਦਰ ਜਹੰਨਮ ਦੇ ਅੰਗਾਰੇ ਲੈ ਕੇ ਜਾ ਰਿਹਾ, ਫਿਰ ਤੂੰ ਅੱਲਾਹ ਪਾਕ ਦੀ ਜਹੰਨਮ ਨੂੰ ਦਾਵਤ ਦੇ ਰਿਹਾ। ਲਓ ਜੀ ਦੁਆ ਮੈਂ ਕਰਨਾ ਮੁਹੱਬਤ ਨਾਲ, ਆਮੀਨ ਕਿਹਾ ਜੀ। ਅੱਲਾਹ ਕਮਜ਼ੋਰ ਭਾਈਆਂ ਦਾ ਖਿਆਲ ਰੱਖਣ ਦੀ ਤੌਫੀਕ ਅਤਾ ਫਰਮਾ।